ਹੈਲੋ ਸਤਿ ਸ੍ਰੀ ਅਕਾਲ ਜੀ। ਆਜੋ ਤੁਹਾਨੂੰ ਅੱਜ ਬਿਹਾਰ ਦੇ ਦਰਸ਼ਨ ਕਰਾਈਏ। ਬਿਹਾਰ ਸਟੇਟ ਹੜ੍ਹ ਆਏ ਆ, ਲੋਕਾਂ ਦੇ ਘਰ ਡੁੱਬੇ ਹੋਏ ਆ, ਬਹੁਤ ਬੁਰਾ ਹਾਲ ਹੈ। ਇਸ ਕਰਕੇ ਵੀਡੀਓ ਬਣਾਉਣ ਦਾ ਇਰਾਦਾ ਬਣਿਆ। ਲੋਨ ਤਾਂ ਯਾਰ ਸਾਰੇ ਪਾਸੇ, ਪਰ ਇਹਨਾਂ ਨੂੰ ਨਹੀਂ ਮਿਲਦੇ ਲੋਨ ਸਾਰਿਆਂ ਨੂੰ। ਜਿੱਦਾਂ ਪੰਜਾਬ 'ਚ ਘੱਟ ਮਿਲਦੇ ਨਾ, ਇੱਥੇ ਵੀ ਬਹੁਤ ਗੁੰਡ ਪੰਗੇ ਆ। ਇੱਥੇ ਕਿਤੇ ਲੋਨ ਦਿੰਦੇ ਨਹੀਂ ਸਾਲੇ। ਨਿਕਲਿਆ ਟਾਈਮ ਮਿਲਿਆ ਤਾਂ ਥੋੜਾ ਹੈ। ਨਹੀਂ ਤੋਂ ਰਾਤ ਨੂੰ ਨਹੀਂ ਪੜਾਈ ਗੱਡੀ, ਬਰੇਲੀ ਦੇ ਫਾੜ ਕੱਢ ਕਰਾਈ। ਆਹੋ ਆਹੋ ਬਰੇਲੀ ਵਾਲੇ ਲਖਨਊ ਨੂੰ ਆਉਂਦਿਆਂ ਨੂੰ। ਧਿਆਨ ਲੈਂਦਾ ਵਿਚਾਰਿਆਂ ਨੂੰ ਘਰ ਕੀਤੇ ਵਾ। Please like and share.